इतनी मिट्टी मुंह ते ऐ तो मेरा सारा फेस खराब हो जाएगा। पिछली बारी भी मेरे नाल आही कुछ होया सी, खंग की जुकाम की, हाय हाय मैं तो मर जाऊंगी। किवें होएगा इतना काम मेरे तो? नी राणो करिया भेने आदा चाची लंगे अंदर। हाँ राणा पुत कि मैं ठीक हाँ तू? हाँ जी हाँ जी ठीक है, तुसी सुनाओ और बढ़िया? हाँ और की करी हनी सरजा बन रखा? कुछ नहीं चाची, दिवाली करके सफाइयां जी कर रही सी। कर दी तू कल्ली सफाइयां कर लगी पई हां? और मेरे नाल कौन कराऊगा सफाइयां? क्यों तेरे घर वाला किथे होगा तो नहीं कराऊंगा चाची? ओ तो डक्का नहीं तोड़दा, इतना कमीना भी मेरे नाल थोड़ी बहुत हेल्प करा दे। ना नहीं भाने तेरा चाचा देख ला मेरे नाल सारे काम आप कराउंदा। मैं तो दिवाली नूं डक्का नहीं तोड़दी, कपड़े आप धोंदा, भांडा ठीकर सारा रसोई दा आप साफ करदा, छत्तां की पखे की सारा कुछ तेरा चाचा तां आप करदा। हाय मैं मर जां, हाय इन्ना प्यार मेरे वाला तां सजरा डक्का नहीं तोड़दा, कोई काम नहीं करदा। तेरे चाचे ने तां सफाइयां करके घर चमका रख्या, मेरे मुंह वर्गा कढ रख्या सारा चमका के घर। हां चाची मेरी गल सुन, चाचा इन्ना काम किवें कर लैंदा? ले करे क्यों ना, डरा के रख्या होया तेरा चाचा मैं, इंच भी परा होके दिखावे मेरे तो। दस फिर चाची आदा की किया तोड़ो? कहा कुछ नहीं, मैं तो ऐ कहा सी आ चक अपने जवाब, जे तू नहीं काम करवाना मेरे नाल मैं तो चली पेके ऐ धमकियां दे के रख्या होया, मैं तो सारे काम आप करदा, मूहरे ला रख्या मैं। पर चाची मेरे तो कोई जवाक ही नहीं, मैं की कहां? ना चा नहीं पढ़िए कदू पेके नहीं जा सकती, ऊं धमकी दे रहा हूं मैं चली पेके तेन छड़ के। हाँ ये गल तो थोड़ी सही है, चल चाची आ जा मैं चाह पानी पिलानी है। ना ना धीए मैं तो घोक के जानी, उन्हें खपरा मर गया। अच्छा नशेड़ी जा? नशेड़ी कानू का पत्ता, वो तो बुथी यह जी सी, मैं तो थां जाती आंती तेरे को रुक गई, मैं चल तेरा भी दुख सुन जा, हूं मैं उन्होंने जाने चाह पींदा था मेरे को टाइम नहीं, चल फिर मिलते हैं कदे पुत्त। चंगा चल चंगा, ध्यान रखी थी अब बहुत बहुत धन्यवाद मैंने दस गए स्कीम तुसी। चंगा ये स्कीम जारी रखी पुत्त। चंगा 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 चाची लागी लुत्ती जांदी होई भोग भूग ते कानू जाना उधर भी इन्हें यही कुछ करना होगा। कीमा तो है मेरे नहीं बहुत दसदी सी पैदा लगता भुल गई, तो होया नहीं था क्लच चंकी तरह साढ़े वाला जवाक जा करो उन्हें लाने ही बहुत ने। बापू किमें सुस्त जा बैठा? सुस्त तो हम की करिए, अगे तो तेरे बेबे होंगे ये गला गुला मार लेंगे सी, हूँ की कहो भी छड़ के तुर गई, हूँ की करिए बेबे नमीला बेबे हूँ लैता ही है, हूँ इस उम्र च कौन देगा? 30,000 कट दे। 30,000 पक्की गल 30,000 चाहू? हाँ पक्की गल। अच्छा होर चल यूपी तड़की यूपी भैया राणी ले आएगा? हाँ भैया राणी भैया गुजा राणी ने डड्डुआ मच्छियां पता नहीं की खाते ने, वो ऐसा कुछ नहीं बढ़ना है और फिर गुंडा फड़ा मेरा और तू तो होली गल करी जाना महाराणी तू और गोडे तेरे तुरदे नहीं महाराणी दो नू भैया राणी आऊगी सीरियस ना ले जी, मैं तो उही करता थी मजाक करता ही तेनू, जमीन तो पहले ही घट है इतने लाइन ला दी अजे बक्का दी बड़ा जोर ना मार ला बथेरा खानी है इधर नहीं है कि। अच्छा जोर नाल मारा? हाँ जोर ना मार काम टाइम ना निपटूगा। सारे दिन काम मैं करी जब मैं हज के ना जोर दी मार शर्म नाम दी चीज है तेरे ना तेनू शर्म नहीं होती तू शर्म नहीं होती पति दे मार दिया ते दे मरा बूट ना तो कर तू शर्म नाम दी चीज है कि नहीं मैं कल्ली लगी रहनी सारा दिन घर दा काम कर दे नू वी माड़ी मोटी हेल्प करा दा मैं मैं सामा मैं सामदा मैं तो खाएगी तू मेरी गल तू मेरे को मारा पहला दा वी कंजर दे तू ही ते क्या सी जोर नाल मार मैं मारता चा मेरे सर दा बौलिया बाजया मैं मेरे मार नू नहीं सी क्या सुंबर नू कह दी तन्नू
ਇੱਥੇ ਝਾੜੂ ਮਾਰਨ ਨੂੰ ਕਿਹਾ ਸੀ ਮੇਰੇ ਨਹੀਂ ਸੀ ਨਹੀਂ ਜੇ ਤੈਨੂੰ ਇੰਨਾ ਹੀ ਹੈ ਤੂੰ ਖੁਦ ਮਾਰ ਲੈ ਝਾੜੂ ਆਏ ਉਹ ਰੱਬਾ ਕਿੱਥੋਂ ਮੇਰਾ ਆਹ ਸਿਰੇ ਦਾ ਪੀਸ ਸਾਂਟ ਕੇ ਮੇਰੇ ਮੱਥੇ ਮਾਰਿਆ ਓਏ ਚੱਲ ਜਿਹੜਾ ਕੁਛ ਹੋਣਾ ਸੀ ਹੋ ਗਿਆ ਐਦਾਂ ਕਰ ਝਾੜੂ ਚੱਕ ਆ ਫੜ ਸ਼ੁਰੂ ਹੋ ਜਾ ਸਫਾਈ ਕਰਨ ਦੀਵਾਲੀ ਆ ਰਹੀ ਹੈ ਚੱਲ ਚੱਲ ਹੋ ਜਾ ਸ਼ੁਰੂ ਸਫਾਈ ਕਰਨ ਆਪ ਤੈਨੂੰ ਸ਼ਰਮ ਨਹੀਂ ਆਉਂਦੀ ਮੈਥੋਂ ਕੰਮ ਕਰਾਏਂਗੀ ਹੈ ਤੂੰ ਨਾ ਹੋਰ ਕਿੱਥੋਂ ਕਰਾਵਾਂਗੀ ਕਿਹੜੇ ਬੁੜੇ ਤੋਂ ਕਰਾਵਾਂਗੀ ਮੈਂ ਖੂਚ ਵੀ ਲਮਕਾ ਦੂੰਗਾ ਮੇਰੀ ਗੱਲ ਸੁਣ ਲਾ ਤੂੰ ਅੱਜ ਦਾ ਤੂੰ ਝਾੜੂ ਮਾਰ ਕੇ ਚੱਲ ਤੇਰੇ ਚ ਕੌਣ ਬੋਲਦਾ ਪਹਿਲਾਂ ਤਾਂ ਤੂੰ ਐਂ ਦੱਸ ਤੂੰ ਮੇਰੇ ਤੇ ਇੰਨੀ ਚੜ ਚੜ ਕੋਈ ਨਹੀਂ ਹੈ ਮੰਗਦੀ ਕੀ ਹੈ ਤੂੰ ਮੈਥੋਂ ਨਾ ਆ ਸਾਰਾ ਬੇੜਾ ਹੈਗਾ ਕੋਈ ਕੰਮ ਕਰਦਾ ਦਿਖਾ ਦੇ ਬੰਦਾ ਮੈਥੋਂ ਤਾਂ ਤੂੰ ਗੋਹਾ ਵੀ ਮੈਂ ਸੜਦਾ ਹੋਰ ਦੱਸ ਤਾਂ ਤੂੰ ਕਰਾਉਣਾ ਕੀ ਤਰ੍ਹਾਂ ਮੈਂ ਚਾਰ ਪਾਉਣਾ ਆਹ ਕੱਲੀਆਂ ਰੋਟੀਆਂ ਨੇ ਦੋ ਜਾਂ ਝਾੜੂ ਪੁੱਛੇ ਨਹੀਂ ਸ਼ਰਮ ਕਰ ਐਡੀ ਸੋਹਣੀ ਤੈਨੂੰ ਨਾਰ ਮਿਲੀ ਆ ਆ ਪੋਲੇ ਪੋਲੇ ਹੱਥਾਂ ਨਾਲ ਮੈਂ ਆ ਕੰਮ ਕਰਾਂ ਇੰਨੀ ਸੋਹਣੀ ਤਾਂ ਮੈਂ ਚਾਰ ਪਾਵਾਂ ਸੁਣ ਤਾਂ ਕੌੜ ਤੁੰਬੀ ਵੀ ਤੇਰੇ ਅੱਛਾ ਹੁਣ ਮੈਂ ਕੋੜ ਤੁੰਬਾ ਹੋ ਗਈ ਉਦੋਂ ਤਾਂ ਬੜਾ ਕਹਿੰਦਾ ਸੀ ਮੇਰੇ ਗੂਗਲੂ ਮੇਰੇ ਮੂਗਲੂ ਨਾ ਹੁਣ ਕਿਤਨੂੰ ਦੌਰਾ ਪੈ ਗਿਆ ਵੀ ਟਾਈਮ ਟਾਈਮ ਦੀਆਂ ਗੱਲਾਂ ਨੇ ਸਭ ਕਹਿਣਾ ਪੈਂਦਾ ਹੈਗਾ ਗੂਗਲੂ ਮੂਗਲੂ ਪਹਿਲੀਆਂ ਪਹਿਲੀਆਂ ਤੇ ਕਹਿਣਾ ਪੈਂਦਾ ਹੁਣ ਤਾਂ ਮੈਨੂੰ ਨਾ ਤੂੰ ਲਾਲ ਮਿਰਚ ਵਰਗੀ ਲੱਗਦੀ ਜਿਹੜੀ ਕੁੰਡੀ ਜੀ ਨਹੀਂ ਹੁੰਦੀ ਉਹਦੇ ਵਰਗੀ ਲੱਗਦੀ ਹੈ ਜਮਾ ਮੇਰੀ ਗੱਲ ਸੁਣ ਲੈ ਤੂੰ ਕੰਜਰ ਦੇ ਜੇ ਆਥਣੇ ਰੋਟੀ ਖਾਣੀ ਹੈ ਨਾ ਚੱਕ ਝਾੜੂ ਤੇ ਕਰਨ ਲੱਗ ਜਾ ਸਫਾਈ ਨਹੀਂ ਤਾਂ ਮੈਂ ਚੱਲੀ ਆ ਤੇ ਪੇਕੇ ਆਪਦਾ ਦੇਖ ਲਈ ਅੱਛਾ ਪੇਕੇ ਜਾਏਂਗੀ ਹਾਂ ਪੇਕੇ ਜਾਵਾਂਗੀ ਅੱਗੇ ਕਿਵੇਂ ਵਗ ਜੀ ਤੂੰ ਜਾ ਕੇ ਦਿਖਾਵਾਂਗੀ ਜੇ ਤੂੰ ਝਾੜੂ ਨਹੀਂ ਮਾਰੇਗਾ ਮੈਥੋਂ ਬਿਨਾ ਹਾਂ ਸ਼ੁਰੂ ਹੋ ਜਾ ਮੈਂ ਨਹੀਂ ਦਾ ਕੰਮ ਰੁਕ ਜਾ ਤੇਰੀ ਮਾਂ ਵੀ ਕਰੂਗੀ ਚੱਕ ਝਾੜੂ ਮਾਰ ਮੇਰੀ ਗੱਲ ਸੁਣ ਲਾ ਮਾਂ ਮੂਤ ਨਾ ਜਾ ਤਨ ਕਰ ਦੂੰ ਖਲਪਾੜਾ ਤੇਰੀਆਂ ਮਾਰ ਕੇ ਸਿਰ ਟਿੱਟਾ ਕੀ ਬਣੀ ਐ ਮਾਂ ਦੀ ਜੇ ਪਿੱਕੀ ਬੱਗੀ ਤੈਨਾਂ ਤਾਂ ਟੋਟਰੂਆਂ ਰੋਟੀ ਕੌਣ ਲਾਹੂ ਲਈ ਮੈਂ ਤੇਰਾ ਕੰਮ ਤਾਂ ਕਰਨਾ ਪਊ ਆਕੜ ਕੰਨੀ ਵੀ ਬੜੀ ਹੈ ਉਹਨੂੰ ਪਹਿਲਾਂ ਆ ਦੇਖ ਵੀ ਝਾੜੂ ਲਏਗਾ ਕਿ ਕੱਪੜੇ ਧੋਏਗਾ ਕਿ ਭਾਂਡੇ ਮਾਂਜੇਗਾ ਹੁਣ ਮੈਂ ਤੇਰਾ ਕੰਮ ਤਾਂ ਕਰਨਾ ਪਊ ਲੈ ਹੋ ਜਾ ਤਿਆਰ ਵੀ ਪਹਿਲਾਂ ਬਥੇਰਾ ਝਾੜੂ ਲਾ ਲਿਆ ਹੁਣ ਫਿਰ ਕਿੱਡੀ ਗੱਲ ਹੈ ਸੂਰਮਿਆਂ ਦੇ ਪੈਂਦੀਆਂ ਆਈਆਂ ਨੇ ਏ ਇਹਨਾਂ ਸ਼ਹਿਰੋਂ ਆ ਕੇ ਖੜਨ ਵੀ ਨਹੀਂ ਦਿੰਦੀ ਓਏ ਤੈਨੂੰ ਕੀ ਹੋ ਗਿਆ ਝਾੜੂ ਲਾਈ ਜਾਂਦਾ ਬਾਪੂ ਆ ਗਿਆ ਐਂ ਕਰ ਆਪਾਂ ਨੂੰ ਰੋਟੀ ਮਿਲਣੀ ਨਹੀਂ ਹੈਗੀ ਹੱਥ ਨੇ ਜੇ ਆਪਾਂ ਕੰਮ ਕਰਾਂਗੇ ਫਿਰ ਰੋਟੀ ਮਿਲੂ ਕਿਉਂ ਇਹ ਤੇ ਨੂੰਹ ਦੇ ਬਚਨ ਨੇ ਅੱਛਾ ਮੈਂ ਝਾੜੂ ਲਾਉਣਾ ਪਊ ਹਾਂ ਮੈਂ ਹੋਰ ਕੰਮ ਕਰਦਾ ਅੱਜ ਢਿੱਲੀ ਹੋਈ ਪਈ ਚੱਲ ਚੰਗਾ ਮੈਂ ਲਾ ਦਿੰਦਾ ਬਾਈ ਮੈਂ ਲਾ ਦਿੰਦਾ ਜਿੱਦਿਆਂ ਨੇ ਚਾਹ ਨਾ ਪਾਣੀ ਆਉਂਦਿਆਂ ਨੇ ਝਾੜੂ ਫੜਾ ਤਾ ਲਾ ਦਿੰਦਾ ਭਾਈ ਬਾਪੂ ਜੀ ਆ ਕੀ ਕਰ ਰਹੇ ਹੋ ਤੁਸੀਂ ਛੱਡੋ ਇਹਨੂੰ ਤੁਹਾਨੂੰ ਕਿਹਨੇ ਕਿਹਾ ਝਾੜੂ ਲਾਉਣ ਨੂੰ ਉਹ ਤਾਂ ਬਾਈ ਮੈਨੂੰ ਕਹਿੰਦਾ ਤੈਨੂੰ ਰੋਟੀ ਨਹੀਂ ਦੇਣੀ ਅਸੀਂ ਨਹੀਂ ਕਹਿੰਦਾ ਝਾੜੂ ਲਾ ਵੇ ਮੈਂ ਮਰ ਜਾ ਬਾਪੂ ਜੀ ਤੁਹਾਨੂੰ ਨਹੀਂ ਮੈਂ ਤਾਂ ਉਹਨੂੰ ਕਿਹਾ ਸੀ ਝਾੜੂ ਮਾਰਨ ਨੂੰ ਖੜਜੇ ਨੂੰ ਮੈਂ ਦੱਸਦੀ ਆ ਆਇਓ ਬਾਹਰ ਕੀ ਹੋ ਗਿਆ ਕਿਉਂ ਤੰਗ ਕੀਤਾ ਕੀ ਹੋ ਗਿਆ ਤੈਨੂੰ ਇੱਧਰ ਆ ਜਾ ਚੁੱਪ ਕਰਕੇ ਨਾ ਤੈਨੂੰ ਸ਼ਰਮ ਨਾਮ ਦੀ ਚੀਜ਼ ਹੈ ਕਿ ਨਹੀਂ ਤੈਨੂੰ ਝਾੜੂ ਲਾਉਣ ਨੂੰ ਕਿਹਾ ਸੀ ਤੂੰ ਬਾਪੂ ਜੀ ਨੂੰ ਕਿਉਂ ਕਿਹਾ ਝਾੜੂ ਲਾ ਐ ਬਾਪੂ ਹੀ ਨਹੀਂ ਕਿਹਾ ਦੀ ਕਹਿੰਦਾ ਮੈਂ ਲਾਉਣਾ ਮੈਂ ਕਾਹਨੂੰ ਕਿਹਾ ਸੀ ਭਾਈ ਇਹ ਤਾਂ ਮੈਨੂੰ ਕਹਿੰਦਾ ਤੈਨੂੰ ਰੋਟੀ ਨਹੀਂ ਮਿਲਣੀ ਨਹੀਂ ਝਾੜੂ ਦਾ ਮੈਂ ਬਾਪੂ ਕੋਲ ਬਾਪੂ ਜੀ ਆ ਦਿਓ ਉਹ ਬਾਪੂ ਇਹ ਉਹ ਕਾਹਨੂੰ ਦੂ ਯਾਰ ਦਿਓ ਬਾਪੂ ਤੂੰ ਵੀ ਦੇਖੀ ਨਾ ਯਾਰ ਉਹ ਇਮਰ ਭਾਈ ਇਹਨਾਂ ਨੂੰ ਲੱਗਦੇ ਤੁਸੀਂ ਆਰਾਮ ਕਰੋ ਮੈਂ ਰੋਟੀ ਲਿਆਣੀ ਆ ਤੁਹਾਡੇ ਲਈ ਤੇ ਮੇਰੀ ਗੱਲ ਸੁਣ ਜਿਹੜਾ ਝਾੜੂ ਹੋ ਗਿਆ ਹੁੰਦਾ ਸਾਡੇ ਬਾਪੂ ਦਾ ਪਹਿਲਾਂ ਦਾ ਝਾੜੂ ਤਾਂ ਬਾਪੂ ਜੀ ਨੇ ਲਾਤਾ ਤੂੰ ਕੱਪੜੇ ਧੋਣ ਲੱਗ ਜਾ ਹੁਣ ਚੱਲ ਲਿਆਣੀ ਆ ਮੈਂ ਕੱਪੜੇ ਤੂੰ ਯਾਰ ਅੱਜ ਤੈਨੂੰ ਹੋਇਆ ਕੀ ਪਿਆ ਵੱਡੂ ਖਾਉ ਕੋ ਪੈਣੀ ਹੈ ਮੈਂ ਬਾਪੂ ਦਾ ਖੁੰਡਾ ਫੜਾ ਲੈ ਬਾਪੂ ਉਤਰਾ ਖੁੰਡਾ ਯਾਰ ਲੈ
ਕੀ ਗੱਲ ਹੋ ਗਈ ਅੱਜ ਬਾਹਲੀ ਇੱਜ਼ਤ ਜੀ ਕਰਾਈ ਜਾਂਦਾ ਵੀ ਇੱਜ਼ਤ ਕਾਹਨੂੰ ਯਾਰ ਕੁਛ ਤਾਂ ਪਹਿਲਾਂ ਹੋ ਗਈ ਸੀਗੀ ਅੱਛਾ ਕੁਛ ਹੁਣ ਤੂੰ ਕਰਾਤੀ ਆ ਕੇ ਕਿਉਂ ਇਹ ਤਾਂ ਚੱਲ ਕੋਈ ਨਹੀਂ ਸਾਫ਼ ਸਫਾਈਆ ਤਾਂ ਦੀਵਾਲੀ ਦਾ ਟਾਈਮ ਹੈ ਸਾਫ਼ ਸਫਾਈਆ ਤਾਂ ਉਹਦਾ ਕੁੜੀ ਤਾਂ ਸਹੀ ਕਹਿੰਦੀ ਆ ਉਹ ਉਹਨੂੰ ਐਂ ਵੀ ਚੱਲ ਉਹਦਾ ਹੈਲਪ ਕਰਾ ਦਿਆ ਕਰਨ ਵਾਲਾ ਇੱਥੇ ਪਿਆ ਰਹਿਣਾ ਆਰਾਮ ਨਾਲ ਮੈਨੂੰ ਤੰਗ ਕਰੀ ਜਾਂਦਾ ਗਾ ਮੂੰਹਾਂ ਤੇ ਆਪਣੇ ਦਾੜੀਆਂ ਮੁੱਛਣੇ ਆਹ ਕੰਮ ਕਰਦੇ ਸੀ ਜੀ ਤਾਂ ਕਰਨਾ ਪੈਂਦਾ ਹੁੰਦਾ ਹੈ ਮੈਂ ਵੀ ਤੇਰੀ ਬੇਬੇ ਨਾਲ ਕਰਾਉਣ ਆਉਂਦਾ ਸੀ ਸਾਰਾ ਕੁਛ ਕੰਮ ਹੋਰ ਓਏ ਮੈਂ ਕਹਿੰਦਾ ਗਾ ਚੱਲ ਉਦੋਂ ਤਾਂ ਜਵਾਨੇ ਹੋਰ ਸੀਗੇ ਹੁਣ ਕਿਹੜਾ ਕਰਦਾ ਬੰਦਾ ਕੰਮ ਕਰੇ ਹੈਂ ਬੁਰਾ ਹਾਲ ਹੈ ਹੁਣ ਤਾਂ ਆਹ ਦੇਖ ਲੈ ਤੂੰ ਜੇ ਕੋਈ ਨਹੀਂ ਵਧੀਆ ਹੁੰਦਾ ਦੋਨੇ ਮਿਲ ਕੇ ਕੰਮ ਕਰਿਆ ਕਰੋ ਜੇ ਕੋਈ ਯਾਰ ਦੋਸਤ ਆ ਜਾਂਦਾ ਮੇਰਾ ਮੇਰੀ ਕੀ ਇੱਜ਼ਤ ਰਹਿੰਦੀ ਯਾਰ ਉਹ ਯਾਰ ਦੋਸਤਾਂ ਨੂੰ ਥੋੜੂ ਦੇਖੇ ਦਾ ਆਪਦਾ ਘਰ ਦੇਖਣਾ ਹੁੰਦਾ ਕੋਈ ਨਹੀਂ ਇਹ ਤਾਂ ਸਾਰਾ ਕੁਝ ਕਰਨਾ ਪੈਂਦਾ ਹੁੰਦਾ ਮੈਂ ਵੀ ਕਰਦਾ ਹੁੰਦਾ ਸੀ ਤੇਰੇ ਬੇਬੇ ਮੂਹਰੇ ਬਹੁਤ ਦੁੱਖ ਆ ਬਾਪੂ ਮੈਂ ਮੈਨੂੰ ਬਹੁਤ ਤੰਗ ਕਰ ਰਹੀ ਹੈ ਚੁੱਪ ਚੁੱਪ ਆ ਫੜ ਕੱਪੜੇ ਧੋਣ ਲੱਗ ਜਾ ਖੜਾ ਹੋ ਜਾ ਜਲਦੀ ਅੱਜ ਤੈਨੂੰ ਹੋਇਆ ਇਹਨੂੰ ਹੋਇਆ ਕੀ ਪਿਆ ਹੋਇਆ ਤਾਂ ਮੈਨੂੰ ਕੁਛ ਨਹੀਂ ਤੂੰ ਬਹੁਤ ਐਸ਼ਾ ਕਰ ਲਿਆ ਜਿੰਨੀ ਤੂੰ ਐਸ਼ਾ ਕਰਨੀਆਂ ਸੀ ਹੁਣ ਤੇਰੇ ਤੋਂ ਕੰਮ ਕਰਾਇਆ ਕਰਾਂਗੀ ਚੱਲ ਬੰਦਾ ਬਣ ਕੇ ਕੰਮ ਕਰਨ ਲੱਗ ਗਿਆ ਬਾਪੂ ਯਾਰ ਸਮਝਾ ਸਮਝਾ ਦੇ ਇਹਨੂੰ ਯਾਰ ਸਮਝਾਉਣਾ ਕੀ ਹੈ ਸਹੀ ਕਹਿੰਦੀ ਆ ਉਹ ਤਾਂ ਹੀ ਵਿਆਹ ਸੀ ਤੈਨੂੰ ਚੱਲ ਕੰਮ ਕਰ ਅੱਗੇ ਨਾਲੇ ਮੈਨੂੰ ਤੰਗ ਕਰੀ ਜਾਂਦਾਗਾ ਨਾਲੇ ਇਹਨੂੰ ਤੰਗ ਕਰੀ ਜਾਂਦਾਗਾ ਵਿਹਲਾ ਪਿਆ ਰਹਿਣਾ ਉਰੇ ਰੋਟੀਆਂ ਪੜੀ ਜਾਂਦਾ ਚੱਲ ਉਧਰ ਕੰਮ ਕਰ ਚੱਲ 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 ਜਾਂਦਾ ਉੱਠਦਾ ਕਿ ਨਹੀਂ ਚੱਲ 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 ਪਿੰਡਾ ਮਾਰੂ ਨਹੀਂ ਵਧੀਆ ਲੱਭ ਕੇ ਦਿੱਤੀ ਆ ਕੁੜੀ ਉਹਨੇ ਬਾਪੂ ਨੇ ਵੀ ਅੱਜ ਚੰਗੀ ਨਹੀਂ ਕੀਤੀ ਯਾਦ ਰੱਖੀ ਬਾਪੂ ਮੇਰੇ ਸਾਲੇ ਆਹ ਦਿਨ ਨਹੀਂ ਸੀ ਸੋਚਿਆ ਵੀ ਕਦੇ ਆਉਂਗੇ ਸਾਰੇ ਪਿੰਡ ਨੂੰ ਝੇਡਾ ਕਰਦਾ ਰਿਹਾ ਉਹ ਫਲਾਨੇ ਦੀ ਜਨਾਨੀ ਕਿਵੇਂ ਫਲਾਨੇ ਦੀ ਕਿਵੇਂ ਆਪਦੇ ਬੜੀ ਪਤਾ ਲੱਗਦਾ ਕਹਿੰਦੇ ਜਦੋਂ ਢਿੱਡ ਨੂੰ ਲੱਗਦੀ ਉਹਦੀ ਪਤਾ ਲੱਗਦਾ ਹੈ ਰੰਬਾ ਮੇਰੇ ਤਾਂ ਕੀ ਤੁਹਾਨੂੰ ਧੀ ਆਪਦੇ ਵੀ ਮੈਥੋਂ ਧਵਾਉਣ ਲੱਗ ਗਏ ਕੀੜੇ ਨਹੀਂ ਬਣ ਗਏ ਤੇਰੇ ਇਹੋ ਜਿਹੇ ਦੇ ਕੀ ਬੋਲੀ ਜਾਂਦਾ ਹੈ ਐ ਕੁਛ ਨਹੀਂ ਜੀ ਕਿਹਾ ਮੈਂ ਕੁਛ ਨਹੀਂ ਕਹਿੰਦਾ ਮੈਂ ਤਾਂ ਕੁਛ ਨਹੀਂ ਕਹਿੰਦਾ ਜੀ ਚੰਗੀ ਤਰ੍ਹਾਂ ਸੁਕਾ ਲੈ ਨਹੀਂ ਤਾਂ ਤੈਨੂੰ ਵੀ ਤਾਰਾਂ ਨਾਲ ਸੁਕਾ ਦਾਂਗੀ ਮਹਾਂ ਜੀ ਜਮਾਏ ਪੂਰੇ ਧੋਬੀ ਵਾਲੇ ਧੋਤੇ ਨੇ ਧੋਬੀ ਵਾਲੇ ਹਾਂਜੀ ਬਸ ਆਹੀ ਰਹਿ ਗਏ ਦੋ ਕੁ ਜਲਦੀ ਮਾਰਦੇ ਆ ਹਜੇ ਹੋਰ ਵੀ ਕੰਮ ਕਰਨੇ ਨੇ ਹੋਰ ਕੀ ਰਹਿ ਗਈ ਕੋਈ ਨਾ ਤੈਨੂੰ ਦੱਸ ਦਾਂਗੀ ਪਹਿਲੇ ਭਾਂਡੇ ਮਾਂਜ ਦੱਸਦਾ ਜਾਓ ਜੀ ਬੰਦੇ ਨੂੰ ਪਤਾ ਵੀ ਹੋਣਾ ਚਾਹੀਦਾ ਜਦੋਂ ਆਪਣੇ ਸਾਥ ਛੱਡ ਜਾਣ ਕਹਿੰਦਾ ਉਦੋਂ ਗੈਰਾਂ ਦੀ ਲੋੜ ਨਹੀਂ ਹੁੰਦੀ ਸਾਡੇ ਤਾਂ ਘਰ ਦੇ ਵੀ ਮੇਰਾ ਪਿਓ ਵੀ ਹੋਏ ਆ ਗਿਆ ਦੇਖੋ ਤੈਨੂੰ ਵੀ ਮੈਂ ਉਹ ਕਿਉਂ ਠੀਕ ਹੈ ਹੁਣ ਤੂੰ ਨਾ ਸੇਡ ਮੈਨੂੰ ਮੈਨੂੰ ਤੰਗ ਕਰਦਾ ਹੁੰਦਾ ਸੀ ਨਾਮ ਬਣਦੀ ਤੇ ਤੇਲ ਪਾ ਹਾਂ ਹਾਂ ਬਣਨੀ ਚਾਹੀਦੀ ਸੀ ਤੇਰੇ ਨਾਲ ਹੁਣ ਲੋਟ ਆਏਗਾ ਤੂੰ ਸੌਣ ਲੱਗੇ ਹੈਗੀ ਮੇਰਾ ਬਾਪੂ ਹੋਏ ਜੇ ਕੋਈ ਬਗਾਨਾ ਬੜਾ ਹੁੰਦਾ ਨਾ ਇੰਨੀ ਤੇਰੇ ਮੈਂ ਹਲਕ ਵਿੱਚ ਵੀ ਤਾਰ ਕੇ ਉਤੋਂ ਥੋੜੀਆਂ ਲਾਉਂਦਾ ਮਾਰਦਾ ਕਿਉਂ ਮੈਂ ਤਾਂ ਪਹਿਲੀ ਮਾਰਿਆ ਪਿਆ ਹਾਏ ਮੈਂ ਮਾਰਦਾ ਹਾਂ ਕੋਈ ਕੁੜੀ ਨੂੰ ਹੋਰ ਕੋਈ ਕੰਮ ਹੋਊਗਾ ਦੱਸ ਦੂ ਉਹ ਕਿਉਂ ਮੇਰੇ ਬਾਲ ਪਿਆ ਉਹ ਤੂੰ ਟਿਕਦਾ ਬਾਪੂ ਕਿਉਂ ਮੈਨੂੰ ਸਦਰਾ ਲੱਗਿਆ ਸੌਣ ਲੱਗੇ ਉਹ ਤਾਂ ਪਹਿਲੀ ਨਹੀਂ ਹਟਦੀ ਕੋਈ ਨੀ ਮੈਂ ਕਹਿਣਾ ਭੇਜਦਾ ਮੈਂ ਉਹਨੂੰ ਉਹ ਕਹਿ ਕੇ ਹੁਣੀ ਕਹਿ ਕੇ ਗਿਆ ਕਹਿੰਦੀ ਕੰਮ ਹੋਰ ਪਏ ਨੇ ਕੋਈ ਨੀ ਬਹਿ ਜਾਂਦਾ ਤੂੰ ਨਾ ਆਪਣੇ ਭਰਾਵਾਂ 'ਚ ਕਦੇ ਫਰਕ ਕਰੀ ਹਾਏ ਮੇਰੇ ਰੱਬਾ ਹਜੇ ਤੱਕ ਭਾਂਡੇ ਹੀ ਨਹੀਂ ਮਾਂਜੇ ਗਏ ਤੇਰੇ ਤੋਂ ਕੋਈ ਬਸ ਥੋੜੀ ਆ ਹੀ ਰਹਿ ਗਏ ਦੋ ਤਿੰਨ ਕੀ ਰਹਿ ਨਾਲੇ ਚੰਗੀ ਤਰ੍ਹਾਂ ਮਾਂਜੋ ਦੇਖ ਕਿੰਨੇ ਮੇਲੇ ਪਏ ਨੇ ਨਾ ਇਹ ਤਾਂ ਤੁਹਾਨੂੰ ਲੱਗਦਾ ਕਿ ਆਹ ਦੇਖੋ ਇਹ ਮੈਨੂੰ ਲੱਗਦਾ ਹੀ ਸਾਰਾ ਸਮਾਂ ਚੱਲ ਜਲਦੀ ਕਰ ਦੇ ਹਜੇ ਹੋਰ ਵੀ ਕੰਮ ਪਏ ਨੇ ਕੰਮ ਤਾਂ ਦੱਸ ਦੇ ਜੀ ਦੋ ਵਾਰੀ ਕਹਿ ਗਏ ਤੁਸੀਂ ਕੰਮ ਪਏ ਨੇ ਕੰਮ ਪਏ ਨੇ ਡਰਾਓ ਕਿਉਂ ਮੈਨੂੰ ਡਰ ਲੱਗਦਾ ਜੀ ਮੈਨੂੰ ਡਰਾਓ ਨਾ ਜੀ ਮੈਨੂੰ ਕੰਮ ਦੱਸ ਦਿਓ ਕੀ ਆ ਕੋਈ ਨਹੀਂ ਦੱਸ ਦਾਂਗੀ ਪਹਿਲੇ ਆ ਕਰ ਉਹ ਦੱਸ ਆ ਤੂੰ ਹੀ ਮੇਰੇ ਬਾਦ ਦੋ ਕਾ ਮੈਂ
ਮੈਂ ਤਾਂ ਆਪਦੀ ਉਮਰ 'ਚ ਬਥੇਰੇ ਮਾਂਜ ਲਏ ਮੈਂ ਤਾਂ ਬਸ ਲੰਘ ਹੀ ਹੁੰਦਾ ਮੈਂ ਅੱਛਾ ਤੂੰ ਵੀ ਇਹੀ ਕੰਮ ਕਰਦਾ ਰਹੇ ਹਾਂ ਮੈਂ ਕਰਦਾ ਹੁੰਦਾ ਜੀਗਾ ਅੱਛਾ ਤਾਂ ਹੀ ਉਹ ਮੈਨੂੰ ਮਰਵਾਇਆ ਗਿਆ ਜੇ ਆਪ ਮਾਂਜ ਦਿੱਤੀ ਵੀ ਮੈਂ ਵੀ ਮਾਂਜੇ ਮੇਰਾ ਪੁੱਤ ਵੀ ਹੈ ਵੀ ਅਸੀਂ ਘੱਟ ਨਾ ਰਹੀਏ ਲਾਣਾ ਪਤਾ ਕਰਨਾ ਚਾਹੀਦਾ ਹੈਗਾ ਮੈਂ ਕੰਮ ਉਹ ਮੈਨੂੰ ਐਂ ਦੱਸ ਯਾਰ ਮੈਨੂੰ ਤੇਰੀ ਵੀ ਅੱਖ ਵਾਦੀ ਲੱਗ ਜਾ ਦੋ ਤਿੰਨ ਦਿਨ ਹੋ ਗਏ ਉਹਨੇ ਵੀ ਮੈਨੂੰ ਚੈਨ ਨਾ ਟਿਕਣ ਨਹੀਂ ਦਿੱਤਾ ਖਾਂਦੀ ਪਤਾ ਨਹੀਂ ਕੀ ਹੈ ਪਤਾ ਨਹੀਂ ਕੋਈ ਉਂਗਲ ਲਾ ਗਿਆ ਪਤਾ ਨਹੀਂ ਕੋਈ ਲੁੱਤੀ ਲਾ ਗਿਆ ਨਹੀਂ ਨਹੀਂ ਕੋਈ ਨਹੀਂ ਤੂੰ ਇਹਦਾ ਉਹ ਕਰਦੇ ਕੰਮ ਨੇ ਕਰਨੇ ਪੈਂਦੇ ਹੁੰਦੇ ਨਹੀਂ ਤੈਨੂੰ ਨਹੀਂ ਪਤਾ ਹੈਗਾ ਇਹਨਾਂ ਕੰਮਾਂ ਦਾ ਅੱਛਾ ਪਤਾ ਤਾਂ ਕਿਉਂ ਨਹੀਂ ਮੈਨੂੰ ਤਾਂ ਲੱਗਦਾ ਤੇਰੀ ਰਲੀ ਮੁਲੀ ਵਿੱਚ ਹੀ ਹੈ ਉਹ ਰਲੀ ਮੁਲੀ ਤਾਂ ਕਾਹਨੂੰ ਹੈ ਉਹ ਤਾਂ ਚੱਲ ਕੋਈ ਗੱਲ ਨਹੀਂ ਮੈਂ ਤੈਨੂੰ ਆਪਦਾ ਕਰਕੇ ਗੱਲ ਦੱਸ ਦਿੰਦਾ ਅੱਛਾ ਆਪਣੀ ਆ ਗਵਾਂਢਣ ਨਹੀਂ ਹੈਗੀ ਸੀ ਜਿਹੜੀ ਜੇ ਤੂੰ ਕਈ ਵਾਰੀ ਮਰ ਕਰ ਗਿਆ ਫਿਰ ਮੈਨੂੰ ਪਿੱਛੋਂ ਔਖਾ ਹੋ ਜਾ ਮੈਨੂੰ ਮਾਰ ਉਹ ਨਹੀਂ ਤੈਨੂੰ ਨੀ ਪਤਾ ਘਰ ਪੱਟਣ ਵਾਲੀਆਂ ਬੜੀਆਂ ਹੁੰਦੀਆਂ ਹੁਣ ਦੱਸ ਉਹ ਤਾਂ ਆਪਣੀ ਆ ਗਵਾਂਢਣ ਨਹੀਂ ਹੈਗੀ ਜਿਹੜੀ ਨਾ ਅੱਛਾ ਗੇਲੋ ਉਹ ਆਈ ਸੀ ਉਹ ਇਹਨੂੰ ਕਹਿ ਕੇ ਗਈ ਸੀਗੀ ਮੈਂ ਇੱਥੇ ਬੈਠਾ ਸੀ ਇੱਥੇ ਇਹ ਭਾਂਡੇ ਭੂੰਡੇ ਮਾਂਜਦੀ ਸੀ ਆਪਦਾ ਕੰਮ ਕਰਦੀ ਸੀ ਘਰ ਦਾ ਉਹ ਇਹਨੂੰ ਲੱਤੀਆਂ ਲਾ ਕੇ ਗਈ ਆ ਕਹਿੰਦੀ ਐਂ ਕਰਿਆ ਕਰ ਤੂੰ ਆਪਦੇ ਘਰ ਵਾਲੇ ਤੋਂ ਕੰਮ ਕਰਾਇਆ ਕਰ ਉਹ ਕਹਿੰਦੀ ਮੈਂ ਵੀ ਕਰਾਉਂਦੀ ਆਪਦੇ ਘਰ ਵਾਲੇ ਤੋਂ ਉਹ ਤਾਂ ਮੈਨੂੰ ਪਤਾ ਹੀ ਆ ਵੀ ਕਿੰਨਾ ਕੁ ਕਰਾਉਂਦੀ ਆ ਰੋਜ਼ ਤਾਂ ਤੂੰ ਕੁੱਟ ਖਾਂਦੀ ਆ ਉਹ ਹੋਰ ਉਹਦਾ ਤੇਰੀ ਬੇਬੇ ਦੇ ਤੇ ਮੇਰੀ ਲੜਾਈ ਵੀ ਉਹੀ ਕਰਾਉਂਦੀ ਸੀ ਅੱਛਾ ਉਹ ਲੁੱਤੀਆਂ ਲਾਉਂਦੀ ਸੀ ਹਾਂ ਹੋਰ ਹੁਣ ਉਹਨਾਂ ਦਾ ਤਾਂ ਟੱਪਰ ਹੀ ਸਾਰਾ ਇਹੋ ਜਿਹਾ ਨਾ ਇਹ ਤਾਂ ਇਹ ਤਾਂ ਬਈ ਚੱਲ ਕੋਈ ਗੱਲ ਨਹੀਂ ਮੈਂ ਤੈਨੂੰ ਦੱਸਤਾ ਇਹ ਤਾਂ ਲਾਣਾ ਹੀ ਇਹੋ ਜਿਹਾ ਹੁੰਦਾ ਅੱਛਾ ਸ਼ੁਰੂ ਤੋਂ ਹੀ ਐਂ ਰਹੇ ਤੇਰੀ ਬੇਬੇ ਨੇ ਤੇ ਮੇਰੇ ਮੈਨੂੰ ਵੀ ਲੜਾਉਂਦੇ ਸੀਗੇ ਸਾਨੂੰ ਦੋਵਾਂ ਨੂੰ ਲੜਾਈ ਰੱਖਦੇ ਸੀ ਅਸੀਂ ਅੱਛਾ ਫਿਰ ਤਾਂ ਹੱਲ ਕੀ ਕੀਤਾ ਉਦੋਂ ਫਿਰ ਹੱਲ ਕੀ ਕਰਨਾ ਸੀਗਾ ਮੈਂ ਤਾਂ ਇੱਕ ਦਿਨ ਇੱਧਰ ਖੇਤ ਨੂੰ ਵੀ ਜਾਂਦਾ ਸੀ ਮੈਨੂੰ ਟੱਕਰ ਗਈ ਰਾਹ 'ਚ ਸਿਰ ਤੇ ਇਹਦੇ ਪੱਠਲ ਗਿੱਟਿਆਂ 'ਚ ਠੋਕਿਆ ਮੈਂ ਆ ਖੂੰਡਾ ਅੱਛਾ ਆਉਂਦੇ ਨੇ ਤੇਰੀ ਬੇਬੇ ਢਾਲੀ ਮੁੜ ਕੇ ਉਹ ਦਿਨ ਤੇ ਆਹ ਦਿਨ ਅੱਜ ਤੱਕ ਨਹੀਂ ਆਹ ਵਧੀਆ ਲੰਘੀ ਆ ਮੇਰੀ ਜ਼ਿੰਦਗੀ ਉਹ ਮਰਨੀ ਮਰ ਗਈ ਉਹ ਨਹੀਂ ਬੋਲੀ ਮੇਰੇ ਮੂਹਰੇ ਅੱਛਾ ਜੀ ਹਾਂ ਐਂ ਮਾੜਾ ਮੋਟਾ ਸਰਪਸ ਕਰਨ ਨਾਲ ਲੋਟ ਹੋ ਗਈ ਸੀ ਓਏ ਤਾਂ ਤੂੰ ਦੇਖ ਹੁਣ ਵੀ ਕੀ ਕਰਨਾ ਹੈਗਾ ਮੈਂ ਤਾਂ ਐਂ ਹੀ ਕਰਿਆ ਸੀਗਾ ਐਂ ਦੱਸ ਪਹਿਲਾਂ ਤੇਰੀ ਨੂੰਹ ਨੂੰ ਬੇਬੇ ਭੜੀ ਸੀ ਪਹਿਲਾਂ ਨੂੰਹ ਨਾਲ ਤਾਂ ਖਤਰਨਾਕ ਸੀ ਉਹ ਅੱਛਾ ਹਾਂ ਤੇ ਤਾਂ ਮਾੜੇ ਮੋਟੇ ਜਿੰਨੀ ਕੋ ਥੋੜੀ ਥੋੜੀ ਨਹੀਂ ਡਰਾ ਦਿੰਦੇ ਆ ਦੇਖ ਲੈ ਭਾਈ ਤੂੰ ਦੇਖ ਲਾ ਕਿਵੇਂ ਕਰਨਾ ਹੈਗਾ ਜਦੋਂ ਗਵਾਂਢਣ ਟੱਕਰ ਗਈ ਫਿਰ ਉਹਨੂੰ ਮੈਂ ਨਹੀਂ ਛੱਡਦਾ ਹਾਂ ਉਹ ਤੂੰ ਦੇਖ ਇਹ ਐਂ ਹਟੂਗੀ ਪਹਿਲਾਂ ਇਹਦਾ ਹੁਣ ਹਟ ਗਈ ਸੀ ਆਪਣੇ ਤਾਂ ਇਹਦਾ ਹੁਣ ਜੇ ਪਤਾ ਨਹੀਂ ਕਿਵੇਂ ਆਉਣ ਲੱਗੀ ਤੇਰੀ ਬੇਬੇ ਤੋਂ ਬਾਅਦ ਚੋਂ ਆਉਣ ਲੱਗੀ ਆ ਅੱਛਾ ਆਉਂਦੀ ਨਹੀਂ ਸੀ ਪਹਿਲਾਂ ਹਾਂ ਫਿਰ ਤੂੰ ਹੁਣ ਕਿਉਂ ਨਹੀਂ ਲੜਕ ਰਹੀ ਇਹ ਹੁਣ ਤਾਂ ਮੈਨੂੰ ਐ ਸੀ ਮੰਗ ਤੇ ਮੈਨੂੰ ਨਾ ਡਾ ਤੂੰ ਤਾਂ ਹੁਣ ਕਿਵੇਂ ਡਾਲੂ ਭਰਾ ਦੇਖੀ ਪਰੋਲੇ ਉੱਠਦੇ ਹੁਣ ਚੱਲ ਕੋਈ ਨਹੀਂ ਚੰਗਾ ਤੂੰ ਮੇਰਾ ਨਾਂ ਨਾ ਲਈ ਮੈਂ ਤੈਨੂੰ ਕੱਲ ਦੱਸਦੀ ਬਿਜਲੀ ਆ ਕਰ ਲੈ ਕੇ ਸੋਣਾ ਹਾਂ ਹੁਣ ਤੂੰ ਅੰਦਰ ਡੜ ਜਾ ਹੁਣ ਮੈਂ ਤੇਰੀ ਨੂੰਹ ਦਾ ਕਲਚ ਕਰਦਾ ਯਾਰ ਤੂੰ ਜੋ ਮਰਜ਼ੀ ਕਰੀ ਚੱਲ ਪਰ ਦੇਖ ਕੇ ਮੇਰਾ ਨਾਂ ਨਾ ਲੈ ਦੇ ਕਿਤੇ ਮੇਰੇ ਵੱਡੇ ਬੁਆ ਦੇ ਤੇਰਾ ਨਾਂ ਲੈਂਦੇ ਨਹੀਂ ਬਸ ਜਦੋਂ ਮੈਂ ਮਾੜੀ ਮੁੱਟੀ ਮੈਂ ਕੂਕ ਮਾਰੂੰਗਾ ਜਦੋਂ ਮੈਥੋਂ ਵਧੀਆ ਸਰਪਸ ਹੋ ਗਈ ਉਦੋਂ ਆ ਜੀ ਕਦੇ ਆ ਗਿਆ ਭਾਈ ਆ ਗਿਆ ਹੈਲੋ ਕਿੱਧਰ ਨੂੰ ਮੂੰਹ ਚੁੱਕਿਆ ਭਾਂਡੇ ਮਾਂਜਦੇ ਹਾਂ ਚਲੋ ਆ ਜਾ ਕਿਚਨ 'ਚ ਫਿਰ ਰੋਟੀ ਬਣਾ ਰੋਟੀ ਬਣਾਉਣੀ ਆ ਹਾਂ ਸੇਕ ਹਾਂ ਹਾਂ ਆ ਜਾ ਆ ਜਾ ਕਿੱਥੋਂ ਦੀ ਚੁਗਲੀਆਂ ਕਰਨੀਆਂ ਭੁੱਲ ਜਾ।
ਹੋਰ ਚਾਚੀ ਗੇਲੋ ਠੀਕ ਆ? ਹਾਂ ਪੁੱਤ ਠੀਕ ਆ, ਤੂੰ ਦੱਸ ਕਿਵੇਂ? ਠੀਕ ਆ। ਪਰਸੋਂ ਘਰੇ ਗਈ ਥੀ ਅੱਜ? ਹਾਂ ਪੁੱਤ ਗਈ ਸੀ। ਕਿਉਂ, ਕੀ ਹੋ ਗਿਆ? ਮੈਂ ਮੇਰੇ ਘਰਾਣੀ ਨੂੰ ਕੀ ਕਹਿ ਗਈ ਤੂੰ? ਮੈਂ ਕਿਹਾ ਬੇ ਮੈਂ ਤਾਂ ਕਹਿੰਦੀ ਮੇਰੇ ਗੋਡੇ ਦੁਖਦੇ ਨੇ, ਭੱਜਣ ਵੇਲੇ ਮੇਰੇ ਹਾਲ ਜੀ 150 ਦੀ ਸਪੀਡ ਤੇ ਲੰਘ ਗਈ ਬਈ। ਖੜ ਜਾਂਦੀ ਇਹਨਾਂ ਨੂੰ ਉਹੀ ਮਾਰ ਦਿੰਦਾ ਨੂੰ। ਹਾਏ ਨਹੀਂ, ਤੋਬਾ ਤੋਬਾ, ਮੈਂ ਨਹੀਂ ਅੱਜ ਤੋਂ ਬਾਅਦ ਕਿਸੇ ਨੂੰ ਚੁਗਲੀਆਂ ਲਾਉਂਦੀ। ਭੁੰਨਣੇ ਨੇ ਬਈਏ ਜੇ ਨੇ ਬੋਲੇ ਜੇ ਨੇ ਮਾਰ ਦੇਣੀ ਸੀ, ਮੈਂ ਤਾਂ ਬਚ ਗਈ। ਹਾਏ ਹਾਏ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।